ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਹੋਇਆ ਇਹ ਮਹਿਸੂਸ ਕਰਦਾ ਕਿ ਬਹੁਤ ਧੱਕਾ ਹੋਇਆ ਜੇ ਇਹ ਘਰ ਰਾਜੇ ਵੜਿੰਗ ਦਾ ਟੈਂਡਾ ਫਿਰ ਪਤਾ ਲੱਗਦਾ ਇਹ ਪਿਓ ਦੇ ਮਰਨੇ ਨਾਲੋਂ ਵੀ ਵੱਡੀ ਗੱਲ ਹੈ ਘੱਟ ਹੈ ਜਾਣਾ ਪਿਓ ਦੇ ਮਰਨੇ ਦਾ ਤਾਂ 15-20 ਦਿਨਾਂ ਬਾਅਦ ਬੰਦਾ ਭੁੱਲ ਜਾਂਦਾ ਹੈ ਕਦੇ ਕਦੇ ਯਾਦ ਆਉਂਦੀ ਹੈ ਫਿਰ ਚੁੱਲ੍ਹਾ ਚੌਂਕਾ ਚੱਲਦਾ ਜਦੋਂ ਚੁੱਲ੍ਹਾ ਚੌਂਕਾ ਜਦੋਂ ਉੜਾ ਦਿੱਤਾ ਜਾਵੇ ਤੇ ਢਿੱਡ ਰੋਜ਼ ਭੁੱਖਾ ਹੋਵੇ ਤੇ ਉਹਨੂੰ ਵੇਖਦਾ ਕੁਛ ਨਾ ਹੋਵੇ ਇਹਨਾਂ ਕਾਲੀਆਂ ਰਾਤਾਂ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਰੋਜ਼ ਮਰਦਾ ਹੈ ਇੱਕ ਵਾਰੀ ਮਰਨਾ ਹੁੰਦਾ ਇਹ ਰੋਜ਼ ਵਿਚਾਰੇ ਮਰ ਰਹੇ ਹੈ ਸੋ ਮੈਂ ਆਪਦਾ ਪਾਰਟੀ ਵੱਲੋਂ ਤੇ ਆਪ ਇਹਨਾਂ ਨਾਲ ਇਸ ਮੌਕੇ ਤੇ ਆਪਦੀ ਹਮਦਰਦੀ ਪ੍ਰਗਟ ਕਰਨ ਵਾਸਤੇ ਆਇਆ ਜੋ ਵੀ ਮੇਰੇ ਤੋਂ ਸਰੇਗਾ ਜੋ ਵੀ ਮੈਂ ਕਰ ਸਕਦਾ ਹੋਇਆ ਅਸੀਂ ਸਾਡੀ MC ਆਂਟੀ ਹਰਾਂ ਨਾਲ ਗੱਲਬਾਤ ਕਰਕੇ ਲੋਕਲ ਲੀਡਰ ਸਾਹਿਬ ਹੋਰਾਂ ਨਾਲ ਸਾਡੇ MLA ਸਾਹਿਬ ਹੋਰਾਂ ਨਾਲ ਜ਼ਿਲ੍ਹਾ ਪ੍ਰਧਾਨ ਹੋਰਾਂ ਨਾਲ ਗੱਲ ਕਰਕੇ ਅਸੀਂ ਜੋ ਕਰ ਸਕਦੇ ਹੋਏ ਉਹ ਕਰਾਂਗੇ ਅੱਜ ਇਸ ਘਟਨਾ ਨੂੰ ਕਈ ਦਿਨ ਹੋ ਗਏ 4-5 ਦਿਨ ਹੋ ਗਏ ਔਰ ਅਸੀਂ 5 ਦਿਨਾਂ ਬਾਅਦ ਆਏ ਲੇਕਿਨ ਮੈਂ ਜਿਸ ਦਿਨ ਇਹ ਘਟਨਾ ਵਾਪਰੀ ਸੀ ਮੈਨੂੰ ਬੇਰੀ ਸਾਹਿਬ ਹੋਰਾਂ ਨੇ ਅਤੇ ਮੈਡਮ MC ਸਾਡਿਆਂ ਨੇ ਸੋਨੂ ਜੀ ਹੋਰਾਂ ਨੇ ਸਭ ਨੇ ਲੋਕਾਂ ਨੇ ਜਲੰਧਰ ਦੇ ਕਾਂਗਰਸੀ ਸਾਥੀਆਂ ਨੇ ਇਸ ਗੱਲ ਬਾਰੇ ਇਤਲਾਹ ਦਿੱਤੀ ਸੀ ਔਰ ਉਸੇ ਮੌਕੇ 'ਤੇ ਹੀ ਪ੍ਰੈਸ ਕਾਨਫਰੰਸ ਕਰਕੇ ਇਹ ਜ਼ਾਸਤੀ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕੀਤੀ ਸੀ ਔਰ ਜਿਸ ਤਰ੍ਹਾਂ ਮੈਂ ਉਮੀਦ ਕਰਦਾ ਸੀ ਮੈਨੂੰ ਇਸ ਬਾਰੇ ਨਹੀਂ ਪਤਾ ਸੀ ਪੂਰੇ ਦੇ ਪੂਰੇ ਮੁਕੰਮਲ ਘਾਟਾ ਦਿੱਤੇ ਗਏ ਹੈ ਸੋਚਦੇ ਸੀ ਕਿ ਸ਼ਾਇਦ ਉਹਨਾਂ ਦੇ ਕੋਈ ਛੋਟੇ ਮੋਟੇ ਕਮਰੇ ਬਾਥਰੂਮ ਇੱਧਰ ਉੱਧਰ ਦੀਆਂ ਕੋਈ ਇਹੋ ਜਿਹੇ ਟਿਕਾਣੇ ਢਾ ਕੇ ਸਰਕਾਰ ਉਹਨਾਂ ਨੂੰ ਡਰਾਉਣਾ ਚਾਹੁੰਦੀ ਹੈ ਲੇਕਿਨ ਜਿਸ ਤਰ੍ਹਾਂ ਇੱਥੇ ਆ ਕੇ ਹਾਲਾਤ ਜਾਂ ਮੀਡੀਆ 'ਚ ਵੇਖਿਆ ਕਿ ਮੁਕੰਮਲ ਦਾ ਮੁਕੰਮਲ ਸਫਾਇਆ ਕਰ ਦਿੱਤਾ ਸਭ ਕੁਛ ਢਾ ਦਿੱਤਾ 2.5-2.5 ਸਾਲ ਦੀਆਂ ਬੱਚੀਆਂ ਵਾਸਤੇ ਪਾਉਂਦੀਆਂ ਰਹੀਆਂ ਔਰ ਮਾਵਾਂ ਰੋਂਦੀਆਂ ਰਹੀਆਂ ਲੇਕਿਨ ਕਿਸੇ ਨੇ ਉਹਨਾਂ ਦੀ ਆਵਾਜ਼ ਨਹੀਂ ਸੁਣੀ ਸੋ ਮੈਂ ਇੱਥੇ ਬੈਠ ਕੇ ਜਿਹਨਾਂ ਕੇਸ ਸਮਝੇ ਉੱਥੋਂ ਇਹ ਅੰਦਾਜ਼ਾ ਲੱਗਿਆ ਕਿ ਸਰਕਾਰ ਜਾਣ ਬੁੱਝ ਕੇ ਯਾਨੀ ਕਿ ਇੰਪਰੂਵਮੈਂਟ ਟਰੱਸਟ ਜਾਣ ਬੁੱਝ ਕੇ ਇਸ ਕੇਸ ਦੀ ਪੈਰਵਾਈ ਨਹੀਂ ਕਰ ਸਕਿਆ ਔਰ ਮਿਲੀ ਭੁਗਤ ਦੇ ਨਾਲ ਇਹਨਾਂ ਲੋਕਾਂ ਦੇ ਨਾਲ ਧੋਖਾ ਹੋਇਆ ਬੇਸ਼ੱਕ ਜਦੋਂ ਕਾਨੂੰਨ ਦੀ ਗੱਲ ਕਰਦੇ ਹਾਂ ਅਸੀਂ ਕਾਨੂੰਨ ਦਾ ਸਨਮਾਨ ਕਰਦੇ ਹਾਂ ਮਾਨਯੋਗ ਅਦਾਲਤਾਂ ਦਾ ਸਨਮਾਨ ਕਰਦੇ ਹਾਂ ਕਿਉਂਕਿ ਉਹ ਸਰਵਉੱਚ ਅਦਾਲਤਾਂ ਨੇ ਜੋ ਵੀ ਫੈਸਲਾ ਉਹਨਾਂ ਦਾ ਹੈਗਾ ਉਹ ਸਾਡੇ ਅਸੀਂ ਹਰ ਵਿਅਕਤੀ ਮੰਨਦੇ ਹਾਂ ਲੇਕਿਨ ਜਿਹੜੀਆਂ ਅਦਾਲਤਾਂ ਮਾਨਯੋਗ ਅਦਾਲਤਾਂ ਉਹਨਾਂ ਨੂੰ ਵੀ ਕਾਗਜ਼ੀ ਪੱਤਰੀ ਵੇਖ ਕੇ ਫੈਸਲਾ ਕਰਦੀਆਂ ਲੇਕਿਨ ਅਗਰ ਉਹਨਾਂ ਦੇ ਕੋਲੇ ਕੋਈ ਪੱਖ ਪੇਸ਼ ਹੀ ਨਾ ਕੀਤਾ ਗਿਆ ਕੋਈ ਕਾਗਜ਼ ਐਸੇ ਦਿੱਤੇ ਹੀ ਨਹੀਂ ਗਏ ਤੋ ਇਹ ਤਾਂ ਵਿਚਾਰੇ ਕੋਰਟ 'ਚ ਗਏ ਨਹੀਂ ਗਰੀਬ ਲੋਕ ਹੈ ਜਾ ਹੀ ਨਹੀਂ ਸਕਦੇ ਸੀਗੇ ਤੋ ਫੈਸਲੇਦਾਰ ਫੈਸਲਾ ਇਹਨਾਂ ਦੇ ਖਿਲਾਫ ਕਰਦੇ ਗਏ ਹਾਲਾਂਕਿ ਇਹਨਾਂ ਨੂੰ ਕਾਫੀ ਚੀਜ਼ਾਂ ਦੀ ਨੌਲੇਜ ਹੈ ਕਿ ਚੀਜ਼ ਕਿਤੇ ਹੋਰ ਸੀ ਵਿਖਾ ਕਿਤੇ ਹੋਰ ਦਿੱਤੀ ਗਈ ਅਤੇ ਆਹ ਕਾਗਜ਼ੀ ਪੱਤਰੀ ਮਿੰਤੀ ਹੋਈ ਨਹੀਂ ਹਾਲਾਂਕਿ ਪਟਵਾਰੀਆਂ ਨੇ ਵੀ ਐਫੀਡੇਵਿਟ ਦੇਤੇ ਬਿਆਨ ਵੀ ਕੋਟਾ 'ਚ ਦੇਤੇ ਵੀ ਇਹ ਉਹ ਖਸਰਾ ਨੰਬਰ ਨਹੀਂ ਹਨ ਇਸ ਦੇ ਬਾਵਜੂਦ ਵੀ ਫੈਸਲਾ ਇਹਨਾਂ ਦੇ ਖਿਲਾਫ ਆ ਗਿਆ ਮੈਨੂੰ ਲੱਗਦਾ ਕਿ ਸਿਆਣੇ ਕਹਿੰਦੇ ਵੀ ਜੇ ਵਕੀਲ ਮਾੜਾ ਹੋਵੇ ਤਾਂ ਤੁਹਾਡਾ ਕੇਸ ਹਰ ਜਾਂਦਾ ਸੋ ਇਹਨਾਂ ਦੇ ਵਿਚਾਰਿਆਂ ਦਾ ਤਾਂ ਵਕੀਲ ਹੈ ਹੀ ਨਹੀਂ ਸੀਗਾ ਕੋਈ ਇਹਨਾਂ ਦਾ ਵਕੀਲ ਕੋਈ ਹੈ ਹੀ ਨਹੀਂ ਸੀਗਾ ਸੋ ਇਸ ਕਰਕੇ ਫੈਸਲਾ ਇਹਨਾਂ ਦੇ ਖਿਲਾਫ ਆਇਆ ਮੈਂ ਇੱਕ ਤਾਂ ਬੇਨਤੀ ਕਰਨੀ ਚਾਹੁੰਦਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਆਮ ਸਧਾਰਨ ਪਰਿਵਾਰ 'ਚੋਂ ਉੱਠ ਕੇ ਪੰਜਾਬ ਦਾ ਮੁੱਖ ਮੰਤਰੀ ਬਣਿਆ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਥੇ ਖੁਦ ਆਉਣ ਮੁੱਖ ਮੰਤਰੀ ਔਰ ਸ਼ਾਇਦ ਮੁੱਖ ਮੰਤਰੀ ਨੂੰ ਵੀ ਇਹ ਦੱਸ ਦਿੱਤਾ ਗਿਆ ਹੋਵੇ ਵੀ ਕਾਗਜ਼ੀ ਪੱਤਰੀ ਜੀ ਇਹ ਕੋਰਟ ਦਾ ਫੈਸਲਾ ਹੁਣ ਅਸੀਂ ਕੀ ਕਰ ਸਕਦੇ ਹਾਂ ਇਹ ਤਾਂ ਹਾਰ ਗਏ ਅਤੇ ਆਫਿਸਰ ਸਾਹਿਬਾਂ ਨੇ ਮਿਲੀ ਭੁਗਤ ਨਾਲ ਇਹ ਸਾਰਾ ਕੁਛ ਢਹਿ ਢੇਰੀ ਕਰਤਾ ਉਹਨਾਂ ਦਾ ਮਿਲੀ ਭੁਗਤ ਦੇ ਨਾਲ ਕਿਉਂਕਿ ਚੀਫ ਮਿਨਿਸਟਰ ਨੂੰ ਕਹਿੰਦਾ ਹੁਣ ਆਰਡਰ ਹੈ ਜੀ ਸੁਪਰੀਮ ਕੋਰਟ ਦਾ ਹੁਣ ਜਦੋਂ ਆਰਡਰ ਸੁਪਰੀਮ ਕੋਰਟ ਦਾ ਫਿਰ ਕੋਈ ਬੋਲਦਾ ਨਹੀਂ ਮੇਰੀ ਬੇਨਤੀ ਹੈ ਮਾਨ ਸਾਹਿਬ ਨੂੰ ਕਿ ਇਹਨੂੰ ਘੋਖ 'ਤੇ ਵਿਚਾਰੋ ਇਹ ਕੁਝ ਗੱਲ ਹੋਰ ਕਹਿੰਦੇ ਹੈ ਕਾਗਜ਼ੀ ਪੱਤਰੀ ਇਹ ਜ਼ਮੀਨ ਕਿਤੇ ਹੋਰ ਸੀ ਵਿਖਾ ਕਿਤੇ ਹੋਰ ਦਿੱਤੀ ਗਈ ਇਹਨਾਂ ਨਾਲ ਅਨਿਆਇ ਅਤੇ ਧੱਕਾ ਹੋਇਆ ਆਪਦੇ ਆਫਿਸਰ ਸਾਹਿਬਾਨਾਂ ਨੂੰ ਕਹੋ ਕਿ ਮੈਨੂੰ ਸਾਰੀ ਸੱਚਾਈ ਚਾਨਣੇ ਮੇਰੇ ਲਾਓ ਅਤੇ ਆ ਕੇ ਇਹਨਾਂ ਨੂੰ ਇਹਨਾਂ ਦੇ ਘਰ ਦੁਆਰੇ ਵਸਾ ਕੇ ਦੇਣ ਔਰ ਦੁਨੀਆਂ ਦੇ ਵਿੱਚ ਇਸ ਗੱਲ ਦੀ ਚਰਚਾ ਹੋਊਗੀ ਕੋਈ ਗੱਲ ਨਹੀਂ ਜ਼ਿੰਦਗੀ 'ਚ ਸਰਕਾਰਾਂ ਗਲਤ ਫੈਸਲੇ ਵੀ ਲੈ ਲੈਂਦੀਆਂ ਕਈ ਵਾਰੀ ਵਿਅਕਤੀ ਤੋਂ ਗਲਤ ਫੈਸਲਾ ਵੀ ਹੋ ਜਾਂਦਾ ਲੇਕਿਨ ਆਪਦੀ ਗਲਤੀ ਮੰਨ ਕੇ ਅਤੇ ਫੈਸਲਾ ਦੁਹਰਾ ਲਿਆ ਜਾਵੇ ਤਾਂ ਲੋਕ ਉਹਦੀ ਤਾਰੀਫ ਵੀ ਕਰਦੇ ਆ ਜਿਹੜਾ ਆਪਦੀ ਗਲਤੀ ਮੰਨ ਲਏ ਸੋ ਇੱਕਦਮ ਮੈਂ ਇਹ ਬੇਨਤੀ ਕਰਾਂਗਾ ਦੂਸਰਾ ਮੇਰੀ ਬੇਨਤੀ ਹੈ ਇੱਥੋਂ ਇਹਨਾਂ ਨੂੰ ਮੈਂ ਸੱਜਣਾ ਨੂੰ ਇਹ ਕਹੀ ਹੈ ਗੱਲ ਕਿ ਇਹਨੂੰ ਆਪਾਂ
ਟੈਕਨੀਕਲੀ ਵੀ ਲੜਾਈ ਲੜੀ ਹੈ ਕੋਰਟ ਦੇ ਵਿੱਚ ਚੰਗੇ ਵਕੀਲਾਂ ਦੇ ਨਾਲ। ਮਾਹਿਰ ਤੁਸੀਂ ਲੈ ਕੇ ਆਓ ਜਿਹੜੇ ਤੁਹਾਡੇ ਕੋਲ ਦਸਤਾਵੇਜ਼ ਹੈ, ਅਸੀਂ ਉਹ ਚੰਗੇ ਵਕੀਲਾਂ ਨੂੰ ਵਿਖਾ ਕੇ ਵਕੀਲਾਂ ਦਾ ਜਿਹੜਾ ਵੀ ਖਰਚਾ ਆਏਗਾ ਕਾਂਗਰਸ ਪਾਰਟੀ ਕਰੇਗੀ, ਅਤੇ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਦੁਬਾਰਾ ਲੈ ਕੇ ਜਾਈਏ, ਅਪੀਲ ਫਾਈਲ ਕਰੀਏ ਕਿ ਇਹ ਗਲਤ ਹੋਇਆ, ਅਤੇ ਅਸੀਂ ਆਪਦਾ ਤੱਤ ਪੱਖ ਪੇਸ਼ ਕਰਕੇ ਅਤੇ ਇਹ ਜਿਹੜਾ ਰਿਮਾਂਡ ਕਰਾਈਏ ਕੇਸ। ਸੋ ਦੂਜਾ ਤਰੀਕਾ ਹੈ। ਤੀਸਰਾ ਇਹ ਹੈ ਕਿ ਇਸੇ ਤਰ੍ਹਾਂ ਜਿਹੜੇ ਵੀ ਲੋਕ, ਚਾਹੇ ਕੋਈ ਵੀ ਜਾਤੀ ਦੇ ਲੋਕ ਹੈ, ਕਿਸੇ ਵੀ ਧਰਮ ਦੇ ਲੋਕ ਹੈ, ਕਿਸੇ ਵੀ ਪਾਰਟੀ ਦੇ ਲੋਕ ਹੈ, ਸਿਆਣੇ ਕਹਿੰਦੇ ਆ ਔਖੇ ਵੇਲੇ ਹਰੇਕ ਨਾਲ ਖੜੇ ਹੋ ਜਾਣਾ ਚਾਹੀਦਾ, ਬੇਸ਼ੱਕ ਕੋਈ ਬਗਾਨਾ ਵੀ ਹੋਵੇ। ਸੋ ਦੂਜੀ ਚੌਥੀ ਤੀਜੀ ਮੇਰੀ ਬੇਨਤੀ ਹੈ ਕਿ ਸਭ ਨੂੰ ਇਹਨਾਂ ਦੇ ਨਾਲ ਆ ਕੇ ਇਹਨਾਂ ਨਾਲ ਹਮਦਰਦੀ ਪ੍ਰਗਟਾਉਣੀ ਚਾਹੀਦੀ ਹੈ। ਇਹਨਾਂ ਨੂੰ ਕਿਸੇ ਵੀ ਚੀਜ਼ ਵਸਤੂ ਦੀ ਲੋੜ ਹੋਵੇ, ਉਹਨੂੰ ਸਭ ਨੂੰ ਤਿਲ ਫੁੱਲ ਭੇਟਾ ਜੋ ਕਿਸੇ ਦਾ ਸਰਦਾ ਹੈ ਉਹ ਪੂਰਾ ਕਰਨਾ ਚਾਹੀਦਾ। ਸੋ ਅੱਜ ਮੈਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਹੋਇਆ ਇਹ ਮਹਿਸੂਸ ਕਰਦਾ ਕਿ ਬਹੁਤ ਧੱਕਾ ਹੋਇਆ, ਜੇ ਇਹ ਘਰ ਰਾਜੇ ਵੜਿੰਗ ਦਾ ਟੈਂਦਾ ਫਿਰ ਪਤਾ ਲੱਗਦਾ ਇਹ ਪਿਓ ਦੇ ਮਰਨੇ ਨਾਲੋਂ ਵੀ ਵੱਡੀ ਗੱਲ ਹੈ ਘਰ ਟਹਿ ਜਾਣਾ। ਪਿਓ ਦੇ ਮਰਨੇ ਦਾ ਤਾਂ 15-20 ਦਿਨਾਂ ਬਾਅਦ ਬੰਦਾ ਭੁੱਲ ਜਾਂਦਾ ਹੈ, ਕਦੇ ਕਦੇ ਯਾਦ ਆਉਂਦੀ ਹੈ, ਫਿਰ ਚੁੱਲ੍ਹਾ ਚੌਂਕਾ ਚੱਲਦਾ। ਜਦੋਂ ਚੁੱਲ੍ਹਾ ਚੌਂਕਾ ਜਦੋਂ ਉੜਾ ਦਿੱਤਾ ਜਾਵੇ ਅਤੇ ਢਿੱਡ ਰੋਜ਼ ਭੁੱਖਾ ਹੋਵੇ ਅਤੇ ਉਹਨੂੰ ਵੇਖਦਾ ਕੁਛ ਨਾ ਹੋਵੇ ਇਹਨਾਂ ਕਾਲੀਆਂ ਰਾਤਾਂ ਦੇ ਵਿੱਚ, ਮੈਨੂੰ ਲੱਗਦਾ ਕਿ ਉਹ ਰੋਜ਼ ਮਰਦਾ ਹੈ। ਇੱਕ ਵਾਰੀ ਮਰਨਾ ਹੁੰਦਾ, ਇਹ ਰੋਜ਼ ਵਿਚਾਰੇ ਮਰ ਰਹੇ ਹੈ। ਸੋ ਮੈਂ ਆਪਦਾ ਪਾਰਟੀ ਵੱਲੋਂ ਅਤੇ ਆਪ ਇਹਨਾਂ ਨਾਲ ਇਸ ਮੌਕੇ 'ਤੇ ਆਪਦੀ ਹਮਦਰਦੀ ਪ੍ਰਗਟ ਕਰਨ ਵਾਸਤੇ ਆਇਆ। ਜੋ ਵੀ ਮੇਰੇ ਤੋਂ ਸਰੇਗਾ, ਜੋ ਵੀ ਮੈਂ ਕਰ ਸਕਦਾ ਹੋਇਆ, ਅਸੀਂ ਸਾਡੀ MC ਆਂਟੀ ਹੋਰਾਂ ਨਾਲ ਗੱਲਬਾਤ ਕਰਕੇ, ਲੋਕਲ ਲੀਡਰ ਸਾਹਿਬ ਹੋਰਾਂ ਨਾਲ, ਸਾਡੇ MLA ਸਾਹਿਬ ਹੋਰਾਂ ਨਾਲ, ਜ਼ਿਲ੍ਹਾ ਪ੍ਰਧਾਨ ਹੋਰਾਂ ਨਾਲ ਗੱਲ ਕਰਕੇ ਅਸੀਂ ਜੋ ਕਰ ਸਕਦੇ ਹੋਏ ਉਹ ਕਰਾਂਗੇ। ਸੋ ਵੇਖੋ ਮੇਰੀ ਮੇਰੀ ਬੇਨਤੀ ਹੈ ਯਾਰ, ਕਾਂਗਰਸ ਪਾਰਟੀ ਦਾ ਪ੍ਰਧਾਨ ਆ ਗਿਆ, ਕਿਸੇ ਦੀ ਕਮੀ ਕਿਸੇ ਦੀ ਨਹੀਂ, ਕਿਸੇ ਦੇ ਆਉਣ ਨਾਲ ਘਰ ਬਣ ਨਹੀਂ ਜਾਣਾ, ਕਿਸੇ ਦੇ ਆਉਣ ਨਾਲ ਘਰ ਟਹਿ ਨਹੀਂ ਜਾਣਾ। ਹਰ ਵਿਅਕਤੀ ਦੇ ਸੋਚ ਨਿੱਜੀ ਹੁੰਦੀ ਹੈ, ਹੋ ਸਕਦਾ ਕਈ ਮੰਦਰ ਜਾਂਦੇ ਹੈ, ਨਾਲ ਵਾਲੇ ਘਰ ਵਾਲਾ ਗੁਰਦੁਆਰੇ ਜਾਂਦਾ ਹੈ। ਸੋ ਇਸ ਗੱਲ 'ਤੇ ਟਿੱਪਾ ਟਿੱਪਣੀ ਕੋਈ ਗੱਲ ਬਣਦੀ ਨਹੀਂ। ਆਪਣੀ ਸਰਕਾਰ ਦੇ ਰਹਿਣ ਦੇ ਉੱਤੇ ਅਗਰ ਆਪਾਂ ਲੀਗਲੀ ਆਪਾਂ ਕਾਰਵਾਈ ਕਰ ਦਿੰਦੇ ਜਾਂ ਪਲਾਟ ਦੇ ਦਿੰਦੇ, ਇਹਨਾਂ ਨੂੰ ਕੋਈ ਆਲਟਰਨੇਟਿਵ ਕੋਈ ਇਹਨਾਂ ਨੂੰ ਜਗ੍ਹਾ ਦੇ ਦਿੰਦੇ, ਤੇ ਨੋਬਤ ਨਾ ਆਉਂਦੀ ਜੀ। ਕਈ ਵਾਰੀ ਖਬਰ ਬਣਾਉਣ ਦੀ ਕਹਾਣੀ ਹੁੰਦੀ ਹੈ, ਕਈ ਵਾਰੀ ਸਵਾਲ ਬੰਦਾ ਤਾਂ ਕਰਦਾ। ਤੁਹਾਨੂੰ ਮੈਂ ਬੇਨਤੀ ਕਰਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੇਸ, ਹਜੇ ਤੱਕ ਵੀ ਇਹ ਕੇਸ ਪਤਾ ਨਹੀਂ ਹੈ, ਕੇਸ ਲੜਿਆ ਹੀ ਨਹੀਂ ਗਿਆ ਕਾਨੂੰਨੀ ਤੌਰ 'ਤੇ। ਜੇ ਚੰਦ ਟੀਮਾਂ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇੱਦਾਂ ਹੀ ਆ ਕੇ ਇੱਥੇ ਆ ਗਏ ਗੱਲਬਾਤ ਕਰ ਲਈ, ਤੇ ਇੱਕ ਮਿੰਟ ਜੀ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਪਲੀਜ਼, ਗੱਲ ਪੂਰੀ ਕਰ ਲੈਣ ਦਿਓ ਪਲੀਜ਼। ਇੱਥੇ ਆ ਗਿਆ, ਮੈਂ ਚਲਾ ਗਿਆ, ਵਾਪਸ ਜਾ ਵੜਿਆ, ਕੋਈ ਗੱਲ ਨਹੀਂ ਬਣਨੀ। ਮੈਂ ਹਮੇਸ਼ਾ ਹੁਣ ਵੀ ਕਿਹਾ ਕਿ ਇੱਕ ਮੇਰੀ ਫੋਟੋ ਬਣ ਜਾਏਗੀ, ਇੱਕ ਵੀਡੀਓ ਆ ਜਾਏਗੀ, ਇਹਨਾਂ ਦਾ ਮਸਲਾ ਤਾਂ ਹੱਲ ਹੋਣਾ। ਜੇ ਕਾਗਜ਼ੀ ਪੱਤਰੀ ਅਸੀਂ ਇਹਨਾਂ ਦੀ ਲੜਾਈ ਲੜੇ, ਮੈਂ ਤੁਹਾਨੂੰ ਕਹਿ ਦਿੰਦਾ ਕਿ ਕਿਸੇ ਵੀ ਵਿਅਕਤੀ ਨੇ ਨਹੀਂ ਲੜੀ। ਚਲੋ ਸਾਡੇ ਵਾਲੇ ਨੇ ਕਿਸੇ ਨੇ ਲੜਾਈ ਨਹੀਂ ਲੜੀ, ਤਾਂ ਜਿਹੜੇ ਆਮ ਜਨਤਾ ਸੀਗੇ, ਇਹ ਤਾਂ ਕਦੇ ਹਿੰਦੁਸਤਾਨ 'ਚ ਹੋਇਆ ਹੀ ਨਹੀਂ ਨਾ। ਇੱਥੇ ਕਹਿੰਦੇ ਕਿ ਫਲਾਨੇ ਨੇ ਆਹ ਗਲਤੀ ਕਰ ਲਈ, ਉਹਨੂੰ ਟੰਗ ਦਿਓ। ਜਿਹਨੇ ਗਲਤੀ ਮਗਰੋਂ ਸਾਰੀ ਕੀਤੀ, ਕਰਾਈ, ਮੀਟਰ ਦਿੱਤੇ, ਫਲਾਂ ਦਿੱਤੇ, ਉਹ ਸਾਰਿਆਂ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਪਹਿਲਾਂ ਤਾਂ ਇਹਨਾਂ ਨੂੰ ਗੁੰਮਰਾਹ ਕੀਤਾ, ਜੇ ਇਹਨਾਂ ਦੀ ਜਗ੍ਹਾ ਨਹੀਂ ਸੀ ਤੁਸੀਂ ਮੀਟਰ ਕਿਉਂ ਲਾਇਆ? ਕਹਿੰਦੇ ਮਾਲਕੀ ਤੋਂ ਬਿਨਾਂ ਮੀਟਰ ਨਹੀਂ ਲੱਗਦਾ। ਫਿਰ ਇਹਨਾਂ ਨੂੰ ਸੀਵਰੇਜ ਕਨੈਕਸ਼ਨ ਦਿੱਤਾ, ਫਿਰ ਤੁਸੀਂ ਹਾਊਸ ਟੈਕਸ ਇਹਨਾਂ ਤੋਂ ਲਿਆ, ਫਿਰ ਇਸ ਦੇ ਬਾਵਜੂਦ ਤੁਸੀਂ ਉਹਨਾਂ ਦੇ ਘੱਟ ਆ ਰਹੇ ਹੋ। ਜੋ ਆਪਦੇ ਡਿਪਾਰਟਮੈਂਟ ਦੇ ਸਭ ਲੋਕਾਂ ਦੇ ਪਰਚੇ ਦੇ ਕੇ ਅੰਦਰ, ਕੀ ਤੁਸੀਂ ਇਹਨਾਂ ਜਨਤਾ ਨੂੰ ਗੁੰਮਰਾਹ ਕੀਤਾ? ਇਹ ਇਹਨਾਂ ਦੀ ਥਾਂ ਬਣਦੀ ਸੀ, ਇਸ ਕਰਕੇ ਹੀ ਦਿੱਤਾ ਗਿਆ। ਪਟਵਾਰੀ ਦੇ ਬਿਆਨ ਇਹ ਗੱਲ ਕਹਿੰਦੇ, ਘਰ ਉਜਾੜ ਕੇ ਫਲੈਟ ਦੇਣ ਦੀ ਗੱਲ ਕੀਤੀ ਜਾ ਰਹੀ ਹੈ। I was not aware, I'm ਇੱਥੋਂ 250 ਕਿਲੋਮੀਟਰ ਰਹਿੰਦਾ ਮੈਂ ਮੁਕਤਸਰ, ਮੈਂ ਉਦੋਂ ਇਕੱਲਾ MLA ਸੀਗਾ। ਜ਼ਰੂਰੀ ਨਹੀਂ ਗਾ ਕਿ ਪੰਜਾਬ ਦੇ ਹਰ ਮੁੱਦੇ ਦਾ ਹਰ MLA ਨੂੰ ਪਤਾ ਹੋਣਾ ਹੋਏਗਾ, ਨਹੀਂ ਨਾ। ਜਿਹੜਾ ਵੀ ਲੋਕਲ ਲੋਕਲ ਲੀਡਰ ਤੁਹਾਨੂੰ ਗਿੱਦੜ ਬੇਦਾ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਗਿੱਦੜ ਬੇਦਾ ਰੋਜ਼ ਕੀ ਵਾਪਰ ਰਿਹਾ ਮੁੱਦਾ ਪਤਾ ਹੈ? ਹਾਲਾਂਕਿ ਪੱਤਰਕਾਰ ਤਾਂ TV ਰੋਜ਼ ਦੇਖਦਾ। ਮੇਰੀ ਇਹ ਬੇਨਤੀ ਹੈ, ਮੇਰੀ ਇਹ ਬੇਨਤੀ ਹੈ, ਮੈਂ ਕਾਂਗਰਸ ਪਾਰਟੀ ਦਾ ਯਾਰ, ਉਹ ਹਲਕਾ MLA ਸਾਹਿਬ ਦਾ ਨਾਲ ਤੁਸੀਂ ਗੱਲ ਕਰ ਸਕਦੇ ਹੋ, ਨੋਟ ਵਿਦ ਮੀ, ਯੂ ਆਰ ਨੋਟ ਸਪੋਜ਼ ਟੂ ਆਸਕ ਮੀ ਨਾ। ਨੋ ਨੋ ਨੋ, ਮੈਂ ਹਰ ਵਿਅਕਤੀ, ਮੈਂ ਆਪਦੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੀ ਬ੍ਰਦਰ ਜ਼ਿੰਮੇਦਾਰੀ ਲੈਂਦਾ। ਮੈਂ ਇੱਥੇ ਆ ਕੇ ਇਹਨਾਂ ਨਾਲ ਖੜੇ ਹੋਣਾ, ਜਿੱਥੇ ਰਾਤ ਨੂੰ
नहीं मेरी किसी प्रति नहीं, व्यक्ति विशेष मेरी किसी प्रति जिम्मेदारी नहीं बनती, एज ए एमएलए भी नहीं बनती। दैट इज द अंडर एमएलए इज अंडर द सीएलपी। वैसे कोई गल नहीं, कोई नहीं भजन काली नहीं है। मैनू कारो जाड़ के फ्लैट देने की गल की जा रही है, लोगों ने नामंजूर करता सर दे के कारो जाड़ के फ्लैट देने की गल की जा रही है, वो भी लोगों ने नामंजूर कर दिया। बिल्कुल यार, जिसका घर से बेचारे होने खुले वातावरण बेचारे रेंदे सी, कई बुजुर्ग तो चाड़ ही नहीं सकते फ्लैटा चो, उन्होंने साह बंद हो जाएगा। एक बंदा एक सवाल तीन कर ले सर, मैं इहदा जवाब देता, बार बार नहीं दे सकता मेरा कोई नहीं। होर कोई सवाल तुसीं धारीवाल नूं पुछो जी, वह क्यों नहीं आया, जिन्होंने घाटा ये है वो इतने किमें पढ़ने, उन्होंने डर भी लगता है, पर जवाब का, सवाल का जवाब धारीवाल दे सकता।